सैकेंड मॉडल टेस्ट उपर रिकॉर्ड करांगे इसी वीडियो दे विच ते इह एज ए प्री बोर्ड आ ठीक है। हाँ जी राजनीति विच मनुखी सुभाव ह्यूमन नेचर इन पॉलिटिक्स का लेखक कौन है तो ग्राहम बालस। हुण तक अपन वैसे कर लिया तुहानू याद हो ही गए होने क्योंकि ताही मैं तुहानू सारे क्वेश्चनस करवाने होंगे ताकि एक दे नाल निकलते हुए बाकी सारे क्वेश्चनस भी कवर हो जाए। हाँ जी वैज्ञानिक समाजवाद का पितामह भी तुहानू दस्सिया मैंने कार्ल मार्क्स। अगे चीन विच डैश प्रणाली तो चीन विच एक दल प्रणाली है तो एक दल प्रणाली वाले किहड़े किहड़े ने एक तो पहले सुन लो ठीक है। चीन विच एक दल प्रणाली है सामवादी दल तो चीन ठीक है कंबोडिया वियतनाम क्यूबा ठीक है चीन इन्हां दे विच किहड़ा एक दल प्रणाली है एक दल प्रणाली है इत्थे ठीक है। दो दल प्रणाली कित्थे है दो दल प्रणाली हैगी आ अमेरिका ते इंग्लैंड ठीक है। ते एक बहुत दल प्रणाली है भारत दे विच भारत विच किहड़ी है बहुत दल प्रणाली ते सब तो वड्डा लोकतंत्र किहड़ा भारत है। अगला भारत विच संसदीय शासन प्रणाली डैश देश तो ली गई है तो भारत विच संसदीय शासन प्रणाली जिहड़ी कि ब्रिटेन भाव कि इंग्लैंड तो ली गई है ठीक है ब्रिटेन इंग्लैंड तो ली गई है। तो संसदीय सरकार संसदीय शासन प्रणाली वो होंगी है जिथे कार्यपालिका विधानपालिका विच निकटवर्ती संबंध होंगे ने कार्यपालिका अपने कामों के लिए विधानपालिका प्रति उत्तरदायी होंगी है ठीक है उसे होंगी है संसदीय शासन प्रणाली। तो प्रधानगी जिथे कार्यपालिका विधानपालिका विच कोई संबंध नहीं होंगे कार्यपालिका विधानपालिका प्रति उत्तरदायी नहीं होंगी उत्थे होगा प्रधानगी। तो संसदीय शासन प्रणाली विच एक भी क्वेश्चन इंपोर्टेंट है कि असली कार्यपालिका कौन होंगे असली कार्यपालिका ठीक है। असली कार्यपालिका दे विच प्रधानमंत्री ते मंत्रिमंडल प्रधानमंत्री ते मंत्रिमंडल ठीक है। नामात्र कार्यपालिका नामात्र कार्यपालिका आजूगा राष्ट्रपति राष्ट्रपति नामात्र कार्यपालिका ठीक है याद रखना। तो अगे है चोन आम आदमी पार्टी के चोन निशान की है झाड़ू ये मैं थोड़ा सारिया पार्टियां दसे दते जो अपने फस्ट मॉडल टेस्ट पेपर कर रहे थे ठीक है ना। शिमला समझौता किस साल के होंगे तो शिमला समझौता 1972 के होंगे ये भारत से पाकिस्तान के विचकार ठीक है 1972 के विच। एक ताशकंद समझौता ताशकंद ये भी भारत के पाकिस्तान के होए से रूसी नेतावान के यत्नों के वजों ठीक है 1966। तो एक है नहरू लियाकत समझौता 1950 होया से प्रधानमंत्री जवाहर लाल नहरू तो पाकिस्तान के प्रधानमंत्री लियाकत अली के विचकार ठीक है। ते भारत बंगलादेश विचकार किस नदी के विचकार है नदी के करके मतभेद है ठीक है वाद विवाद है तो टीसा ठीक है नदी। एक सार्क बारे भी क्वेश्चन याद रखने ने सार्क का अर्थ की है दक्षिणी एशियाई खेतरी सहयोग संगठन 8 दिसंबर 1985 से इसकी स्थापना होती है इसका दफ्तर हैगा काठमांडू नेपाल की राजधानी के विच्च फस्ट सम्मेलन ढाका के विच होए से बंगलादेश की राजधानी पहले दे 7 देश मैंबर से 8वां अफगानिस्तान जुड़िया 7 से ये भारत मालदीव पाकिस्तान बांग्लादेश श्रीलंका नेपाल भूटान ठीक है। तो सार्क जेडे कि जिया उर रहमान के जतना सदका होया ठीक है जिया उर रहमान के जतना सदका जिया उर रहमान है जेडे कि बांग्लादेश के राष्ट्रपति सन ठीक है। अगे है भारत के चीन वंडन वाली रेखा कि मैकमोहन ठीक है। तो राजनीतिक प्रणाली का कोई एक रस्मी ढांचा तो विधानपालिका कार्यपालिका न्यायपालिका ही ने ठीक है विधानपालिका कार्यपालिका तो जिहड़ी कि न्यायपालिका न्यायपालिका। अगे है उदारवाद शब्द लतीनी भाषा के शब्द लिबरलस तो लिया गया है लिबरलस ठीक है लिबरलस का अर्थ है स्वतंत्र व्यक्ति तो अंग्रेजी के इनू कहते हैं लिबरलिजम। तलात्मक राजनीति किहड़े राज्यां ते किहड़े समाज ते राज्यां ते जोर दिता जाता है तो ये आजूगा भिन्न भिन्न राजनीतिक अवस्थावां जां शासन दीआं राजनीतिक संस्थावां ते महात्मा गांधी स्वै जीवनी सच नाल मेरे तजर्बे भी तुहानूं दस्से दित्ता सच नाल मेरे तजर्बे ठीक है। तो नैक्सट है कोई दो दबाव समूह कोई भी दो दबाव समूह लिखने तो व्यापारक ठीक है समूह किरती समूह खेती समूह आ जाएंगे। तो कोई एक राष्ट्रीय राजनीतिक दल तो भारतीय राष्ट्रीय कांग्रेस लिख सकते जनता पार्टी बहुजन समाज पार्टी जी मर्जी लिखो ठीक है अठ नहीं अठा चो कोई मर्जी
संयुक्त राष्ट्र की स्थापना कदों होंगी है तो 24 अक्टूबर 1945 होंगी है। ये 111 अनुच्छेद ने 6 अंग ने बाकी पर सारा कुछ डिस्कस कर लिया था। ठीक है, तो भारत के मुख्य चोन कमीशन की नियुक्ति कौन करता तो राष्ट्रपति करता है। चोन कमीशन बारे भी सारे क्वेश्चन अपने कर ले। ठीक है, नियुक्ति राष्ट्रपति करता तो जोड़ा कि भारतीय चोन कमीशन संसद दोणा करवा राष्ट्रपति उपराष्ट्रपति दोणा करवा संसद भाव लोग सभा राज सभा राज विधानसभा राज विधानसभा की चोन भी जेडे कि भारतीय चोन कमीशन करवा। ठीक है, तो इस तो अलावा जेडे कि किसी को चोन निशान देना, ठीक है, चोणों की मिति घोषित करना, नामजदगी पत्र वगैरह उन्होंने सब से वो सारा जेडे कि मुख्य चोन कमिश्नर का काम आता। ठीक है, मतदाता उन्होंने चोन निशान देने उन्होंने अनाउंस करना। ठीक है, इन्होंने तुम काम एक बार कर लियो, मुख्य चोन कमिश्नर के काम कर लियो। तो राज चोण आयोग आ जोड़े कि वह स्थानक सरकार जिमें जे कि वह चोणा करवा शहरी स्थानक सरकार वा तो पेंडू स्थानक सरकार वा और राज चोण आयोग करवा राज। ठीक है, अगे है मनुखी अधिकार की सर्वव्यापी घोषणा कदों होंगी है तो यह जेडी कि होंगी 10 दसंबर 1948 हुई है। तो तुम्हें यह भी दस मैं भी 10 दसंबर मनुखी अधिकार दिवस मनाया जाता। ठीक है, अगे है नौकरशाही की विशेषता नहीं है तो ये जी कि नहीं है तो वह आजगा जी कि सुशासन राजनीतिक आधार पर भर्ती। ठीक है, ये विशेषता नहीं है, बाकी सारे विशेषतावान ने। नौकरशाही का शब्द अर्थ भी तुम्हें मैं दसता। ठीक है, तो ये कार्य वगैरह पढ़ लेने ने। अगे हैगा कि राणिक सभ्याचार का भाग नहीं है। हाँ जी, इन्हों के राणिक सभ्याचार का जेडे कि भाग नहीं है तो हित समूहीकरण राणिक सभ्याचार का भाग नहीं है। ज्ञानात्मक आचरण हैगा, प्रभावात्मक आचरण भी हैगा, मुलंकनकारी भी हैगा। ठीक है, अगे हैगा राजनीतिक प्रणाली मनुखी संबंधा एक स्थिर नमूना जिस विच काफ़ी हद तक शासन से सत्ता शामिल है तो किसकी यह परिभाषा तो रॉबर्ट दे डाहल। ठीक है, अगे स्वस्थ लोकमत के रास्ते रुकावट है तो अहद की तरतीब निश्चित म्याद पढ़े लिखे लोग राजनीतिक आधार पर भर्ती तो जोड़े कि ये राजनीतिक आधार पर भर्ती आजगा। ठीक है, अगे है संसद के गैर मैंबरों वो तो वह किन्ने समय लिए प्रधानमंत्री नियुक्त किया जाता। ठीक है, मंत्री नियुक्त 6 महीने लिए, जेकर संसद के मैंबर जेडे कि वो नहीं है चुने हुए तो वह 6 महीने तक रह सकते हैं। 6 महीने के उन्होंने जेडे कि संसद के मैंबर बनना जरूरी होंगे। हेठ लिखे जो पंचायती राज के हेठले पद्धर की भी मैं तुम जो क्वेश्चन करवाए थे उन्होंने दसिया कि हेठले पद्धर की कि आजगी ग्राम पंचायत उपरले पद्धर की जिला परिषद। ठीक है, तो शहरी स्थानक सरकार उपरले पद्धर से नगर निगम आजगी, हेठले पद्धर से नगर पंचायत आजगी। तो विचकारली तुम दस दी मैं। ठीक है, ब्लाक समिति जो अपने करे से दसी थी तो हेठले पे सब तो पुराना राष्ट्रीय राजनीतिक दल हैगा भारतीय राष्ट्रीय कांग्रेस। ठीक है, 1885 के स्थापना होंगे सब तो पुराना दल है। नैक्सट हैगा कि चोणा भारतीय चोण आयोग नहीं करवाता। देखो मैं तुम्हें हूँ ही दसिया। ठीक है, भी कि चोणा भारतीय चोण आयोग करवाता तो कि जेडे कि राज चोण आयोग करवाता तो पंचायती जेडे कि राज चोण आयोग करवाता। इतने पूछा भारतीय चोण आयोग जिहड़ी चोणा नहीं करवाता तो लोग सभा करवाता, राज सभा करवाता, राष्ट्रपति करवाता, उपराष्ट्रपति भी करवाता, राज विधानसभा भी करवाता। ठीक है, मतलब कि भारतीय चोण आयोग जेडे कि पंचायती शहरी स्थानक सरकार चोणा नहीं करवाता, यह राज चोण आयोग करवाता। बाकी आर्टिकल वगैरह अपने हो गए। नैक्सट हैगा हाँ जी, सुरक्षा परिषद का स्थाई मैंबर नहीं है। जे तो स्थाई याद होंगे फिर तुम देख लो भी कि नहीं है तो इन्होंने कि नहीं है तो जेडे कि ये जेडे कि राइट ऑप्शन आजगा भारत स्थाई नहीं है। कि स्थाई तो अमेरिका भी हैगा। ठीक है, अमेरिका, रूस, ब्रिटेन, फ्रांस, चीन। ठीक है, तीन तो इन अमेरिका तो ब्रिटेन, भारत नहीं है। भारत अस्थाई मैंबर रहा, स्थाई नहीं। स्थाई मैंबरों वीटो शक्ति का अधिकार है। अगे उदारवाद व्यक्ति की स्वतंत्रता समानता भ्रातरी भावना संबंधित है तो यह ट्रू है। अगे सारे राजनीतिक पार्टी एक तरह की होंदिया हैं तो ये आप तरह दी होंगे। ठीक है, तो गलत टिक होगा ही। अगे हिजरत सत्याग्रह की एक विधि है। ठीक है, तो यह भी ठीक है। महात्मा गांधी ने सत्याग्रह पर जोर दिता, हिजरत होंगे जेडे कि अपने मूल स्थान को छड़ के किसी होर जगह पर चले जाना। ठीक है, सत्याग्रह सच से डटे रहना, इन्हां दे विधियां हड़ताल। ठीक है, हिजरत, वर्त रखने, ये सारियां आ जाएंगी।
ਅਤੇ ਅੱਗੇ ਹੈ ਦਾਸ ਕੈਪੀਟਲ ਪੁਸਤਕ ਦਾ ਲੇਖਕ ਡੈਵਿਡ ਈਸਟਨ ਹੈ ਤਾਂ ਗਲਤ ਹੈ ਕਿਉਂਕਿ ਦਾਸ ਕੈਪੀਟਲ ਕਾਰਲ ਮਾਰਕਸ ਦੀ ਹੈ, ਡੈਵਿਡ ਈਸਟਨ ਨੇ ਤਾਂ ਰਾਜਨੀਤਿਕ ਪ੍ਰਣਾਲੀ ਲਿਖੀ ਹੈ। ਅੱਗੇ ਹੈ ਸੋਸ਼ਲ ਮੀਡੀਆ ਰਾਹੀਂ ਸਮਾਜੀਕਰਨ ਦਾ ਇੱਕ ਸਾਧਨ ਹੈ ਤਾਂ ਠੀਕ ਹੈ। ਪੰਜਾਬ ਵਿੱਚ ਕੋਈ ਪੋਰਟ ਟਰੱਸਟ ਨਹੀਂ ਹੈ ਤਾਂ ਠੀਕ ਹੈ, ਇਹਨੇ ਲਿਖਿਆ ਹੋਇਆ ਪੰਜਾਬ ਦੇ ਵਿੱਚ ਕੋਈ ਪੋਰਟ ਟਰੱਸਟ ਨਹੀਂ ਹੈ ਤਾਂ ਠੀਕ ਹੈ, ਕੋਈ ਨਹੀਂ ਹੈ, ਠੀਕ ਹੈ। ਅੱਗੇ ਹੈਗਾ ਅਤੇ ਗੁੱਟਨਲੇਵ ਤਾਂ ਭਾਰਤੀ ਵਿਦੇਸ਼ ਨੀਤੀ ਦਾ ਮੁੱਖ ਅੰਗ ਹੈ ਤਾਂ ਇਹ ਵੀ ਠੀਕ ਹੈ। ਅਤੇ ਸੰਪਰਦਾਇਕ ਗੁੱਟਨਲੇਵ ਤਾਂ ਭਾਵ ਕਿ ਕਿਸੇ ਵੀ ਗੁੱਟ ਦੇ ਵਿੱਚ ਸ਼ਾਮਿਲ ਨਾ ਹੋਣਾ ਸੰਪਰਦਾਇਕ ਰਾਸ਼ਟਰੀ ਏਕੀਕਰਨ ਦੀ ਪ੍ਰਮੁੱਖ ਸਮੱਸਿਆ ਹੈ ਤਾਂ ਇਹ ਵੀ ਠੀਕ ਹੈ। ਅਤੇ ਅੱਗੇ ਹੈ ਨਗਰ ਨਿਗਮ ਦੇ ਪ੍ਰਧਾਨ ਨੂੰ ਸਪੀਕਰ ਕਹਿੰਦੇ ਨੇ ਤਾਂ ਗਲਤ ਆ ਕਿਉਂਕਿ ਨਗਰ ਨਿਗਮ ਦੇ ਪ੍ਰਧਾਨ ਨੂੰ ਸਪੀਕਰ ਨਹੀਂ ਮੇਅਰ ਕਹਿੰਦੇ ਨੇ, ਠੀਕ ਹੈ ਮੇਅਰ। ਅੱਗੇ ਹੈ ਕਾਰਜ ਸਾਧਕ ਅਧਿਕਾਰੀ ਕਮਿਸ਼ਨਰ ਆਊਗਾ, ਭਾਰਤੀ ਨਿਸ਼ਸਤਰੀਕਰਨ ਦਾ ਸਮਰਥਨ ਕਰਦਾ ਹੈ, ਭਾਰਤ ਨਿਸ਼ਸਤਰੀਕਰਨ ਦਾ ਸਮਰਥਨ ਕਰਦਾ ਹੈ ਤਾਂ ਟਰੂ ਹੈ, ਠੀਕ ਹੈ। ਅੱਗੇ ਭਾਗ ਐੜੇ ਦੇ ਵਿੱਚ ਹੈਗੇ ਨੇ ਹਾਂਜੀ ਫੀਡਬੈਕ ਲੂਪ, ਵਾਧੂ ਮੁੱਲ ਦਾ ਸਿਧਾਂਤ, ਰਾਣੀ ਕੇ ਸੱਭਿਆਚਾਰ ਅਤੇ ਨੋਟ, ਨੌਕਰਸ਼ਾਹੀ ਦੇ ਦਿਨ ਕੰਮ। ਹਾਂਜੀ ਫੀਡਬੈਕ ਲੂਪ, ਫੀਡਬੈਕ ਲੂਪ ਦੀ ਵਿਵਸਥਾ ਦੀ ਜਿਹੜੀ ਕਿ ਧਾਰਨਾ ਰਾਜਨੀਤਿਕ ਸ਼ਾਸਤਰੀ ਡੈਵਿਡ ਈਸਟਨ ਦੀ ਦੇਣ ਹੈ। ਅਤੇ ਉਹਨਾਂ ਨੇ ਕੀ ਕਿਹਾ ਵੀ ਹਰੇਕ ਰਾਜਨੀਤਿਕ ਪ੍ਰਣਾਲੀ ਦੇ ਵਿੱਚ ਨਿਵੇਸ਼ਾਂ ਨੂੰ ਨਿਕਾਸਤਾਂ ਵਿੱਚ ਬਦਲਣ ਦੀ ਪ੍ਰਕਿਰਿਆ ਨਿਰੰਤਰ ਰੂਪ ਦੇ ਵਿੱਚ ਚੱਲਦੀ ਹੈ। ਨਿਵੇਸ਼ ਕੀ ਹੁੰਦੇ ਨੇ, ਮਤਲਬ ਕਿ ਜਿਹੜੀਆਂ ਆਪਣੀਆਂ ਡਿਮਾਂਡਸ ਹੁੰਦੀਆਂ ਨੇ, ਠੀਕ ਹੈ, ਜਿਹੜੀਆਂ ਮੰਗਾਂ ਹੁੰਦੀਆਂ ਨੇ ਉਹ ਹੁੰਦੇ ਨੇ ਨਿਵੇਸ਼। ਅਤੇ ਜਦੋਂ ਸਰਕਾਰ ਉਹਨਾਂ ਦੇ ਵਿਰੁੱਧ ਆਪਣੀ ਕਾਰਵਾਈ ਕਰਦੀ ਹੈ ਕੋਈ ਵੀ, ਠੀਕ ਹੈ, ਆਪਣੀ ਨੀਤੀ ਅਪਣਾਉਂਦੀ ਹੈ ਤਾਂ ਉਹਨੂੰ ਕਹਿੰਦੇ ਆ ਨਿਕਾਸ, ਠੀਕ ਹੈ। ਤਾਂ ਨਿਵੇਸ਼ ਲੋਕਾਂ ਜਾਂ ਸਮੂਹ ਦੀਆਂ ਮੰਗਾਂ ਨੂੰ ਕਿਹਾ ਜਾਂਦਾ। ਅਤੇ ਉਹਨਾਂ ਮੰਗਾਂ ਸੰਬੰਧੀ ਰਾਜਨੀਤਿਕ ਪ੍ਰਣਾਲੀ ਦੁਆਰਾ ਪੇਸ਼ ਕੀਤੇ ਗਏ ਸੱਤਾਵਾਦੀ ਨਿਰਣੇ ਨੂੰ ਕੀ ਕਿਹਾ ਜਾਂਦਾ, ਨਿਕਾਸ। ਅਤੇ ਜਿਸ ਵਿਧੀ ਦੁਆਰਾ ਨਿਵੇਸ਼ਾਂ ਨੂੰ ਪੇਸ਼ ਕਰਨ ਵਾਲਿਆਂ ਅਤੇ ਉਹਨਾਂ ਨਿਵੇਸ਼ਾਂ ਨੂੰ ਨਿਕਾਸਾਂ ਵਿੱਚ ਬਦਲਣ ਵਾਲੇ ਰਾਜਨੀਤਿਕ ਪ੍ਰਣਾਲੀ ਦੇ ਢਾਂਚੇ ਦੇ ਵਿੱਚ ਨਿਰੰਤਰ ਸੰਪਰਕ ਕਾਇਮ ਕੀਤਾ ਜਾਂਦਾ, ਉਸ ਵਿਧੀ ਨੂੰ ਕੀ ਕਹਿੰਦੇ ਨੇ, ਫੀਡਬੈਕ ਲੂਪ, ਠੀਕ ਹੈ। ਤਾਂ ਹਰੇਕ ਰਾਜਨੀਤਿਕ ਪ੍ਰਣਾਲੀ ਵਿੱਚ ਇਸ ਵਿਵਸਥਾ ਦਾ ਹੋਣਾ ਜ਼ਰੂਰੀ ਹੈ ਕਿਉਂਕਿ ਇਸ ਵਿਵਸਥਾ ਦੁਆਰਾ ਹੀ ਲੋਕਾਂ ਦੀਆਂ ਮੰਗਾਂ ਜਿਹੜੇ ਕਿ ਰਾਜਨੀਤਿਕ ਪ੍ਰਣਾਲੀ ਤੱਕ ਪਹੁੰਚਦੀਆਂ ਨੇ ਅਤੇ ਇਹ ਵਿਵਸਥਾ ਹੀ ਲੋਕਾਂ ਦੀਆਂ ਮੰਗਾਂ ਸੰਬੰਧੀ ਰਾਜਨੀਤਿਕ ਪ੍ਰਣਾਲੀ ਅਤੇ ਉਹਨਾਂ ਦੁਆਰਾ ਲੈ ਕੇ ਨਿਰਣੇ ਲੋਕਾਂ ਤੱਕ ਪਹੁੰਚਾਉਂਦੀਆਂ। ਮਤਲਬ ਕਿ ਇੱਕ ਪ੍ਰਣਾਲੀ ਜਿਹੜੀ ਕਿ ਲੋਕਾਂ ਦੀਆਂ ਮੰਗਾਂ ਨੇ ਪਹਿਲਾਂ ਉਹਨਾਂ ਨੂੰ ਸਰਕਾਰ ਤੱਕ ਪਹੁੰਚਾਉਂਦੀ ਆ, ਫਿਰ ਸਰਕਾਰ ਤੋਂ ਜਿਹੜੀ ਕਿ ਲੋਕਾਂ ਤੱਕ, ਠੀਕ ਹੈ। ਤਾਂ ਇਹਨੂੰ ਆਧੁਨਿਕ ਯੁੱਗ ਦੇ ਵਿੱਚ ਇਹ ਕੌਣ ਭੂਮਿਕਾ ਨਿਭਾ ਰਹੇ ਨੇ, ਰਾਜਨੀਤਿਕ ਦਲ, ਠੀਕ ਹੈ, ਫੀਡਬੈਕ ਲੂਪ ਦੇ ਤੌਰ 'ਤੇ ਜਨ ਸੰਚਾਰ ਦੇ ਸਾਧਨ, ਠੀਕ ਹੈ। ਅਤੇ ਅੱਗੇ ਵੈਸੇ ਕੁਸ਼ਚਨ ਨੇ ਤੁਸੀਂ ਦੇਖ ਸਕਦੇ ਹੋ। ਹਾਂਜੀ ਕਾਰਲ ਮਾਰਕਸ ਦਾ ਵਾਧੂ ਮੁੱਲ ਦਾ ਸਿਧਾਂਤ ਕੀ ਹੈ, ਵਾਧੂ ਮੁੱਲ ਦਾ ਸਿਧਾਂਤ ਦਾ ਅਤੇ ਮਾਰਕਸ ਦਾ ਕਹਿਣਾ ਜਿਹੜੀ ਕਿ ਵੀ ਕਿਸੇ ਵੀ ਵਸਤੂ ਦੇ ਉਤਪਾਦਨ ਦੇ ਵਿੱਚ ਮਜ਼ਦੂਰ ਦਾ ਹੀ ਮੁੱਖ ਹੱਥ ਹੁੰਦਾ, ਮਤਲਬ ਕਿ ਕੋਈ ਵੀ ਜਿਹੜੀ ਵਸਤੂ ਦਾ ਉਤਪਾਦਨ ਕਰਨ ਦੇ ਵਿੱਚ ਮਜ਼ਦੂਰ ਦਾ ਹੀ ਹੱਥ ਹੁੰਦਾ, ਮਜ਼ਦੂਰ ਹੀ ਕੱਚੇ ਮਾਲ ਨੂੰ ਪੱਕੇ ਮਾਲ ਦੇ ਵਿੱਚ ਬਦਲਦਾ। ਅਤੇ ਕਿਸੇ ਵੀ ਵਸਤੂ ਦਾ ਮੁੱਲ ਉਸ ਉੱਤੇ ਲੱਗੀ ਮਜ਼ਦੂਰੀ ਅਤੇ ਸਮੇਂ ਦੇ ਅਨੁਸਾਰ ਹੀ ਨਿਸ਼ਚਿਤ ਹੁੰਦਾ। ਅਤੇ ਆਧੁਨਿਕ ਪੂੰਜੀਵਾਦੀ ਸਮਾਜ ਦੇ ਵਿੱਚ ਕੱਚੇ ਮਾਲ ਜਾਂ ਪੂੰਜੀ ਉੱਤੇ ਕੁਛ ਅਮੀਰਾਂ ਦਾ ਹੀ ਨਿਯੰਤਰਣ ਹੈ ਅਤੇ ਮਜ਼ਦੂਰਾਂ ਦੇ ਕੋਲ ਆਪਣੀ ਮਜ਼ਦੂਰੀ ਵੇਚਣ ਤੋਂ ਇਲਾਵਾ ਹੋਰ ਕੋਈ ਵੀ ਰਸਤਾ ਨਹੀਂ ਹੈਗਾ। ਤਾਂ ਪੂੰਜੀਪਤੀ ਮਜ਼ਦੂਰ ਨੂੰ ਉਸਦੀ ਪੂਰੀ ਮਜ਼ਦੂਰੀ ਨਹੀਂ ਰਹਿੰਦਾ ਅਤੇ ਪੂੰਜੀਪਤੀ ਜਿਹੜੇ ਕਿ ਵੀ ਉਹਨੂੰ ਫੁੱਲ ਜਿਹੜੀ ਕਿ ਉਹਦੀ ਪੇਮੈਂਟ ਅਦਾ ਨਹੀਂ ਕਰਦਾ, ਵੀ ਜਿਹੜੀ ਵੀ ਚੀਜ਼ ਉਹਨੇ ਜਿਹੜੀ ਕਿ ਬਣਾਈ ਵੀ ਹੁੰਦੀ ਹੈ ਤਾਂ ਉਸਨੂੰ ਕੇਵਲ ਸਿਰਫ ਵੇਤਨ ਹੀ ਦਿੰਦਾ, ਤਾਂ ਜਿਹਦੇ ਨਾਲ ਉਹ ਜਿਉਂਦਾ ਰਹਿ ਸਕੇ। ਤਾਂ ਪੂੰਜੀਪਤੀਆਂ ਦੀ ਸੇਵਾ ਕਰਦਾ ਰਹੇ, ਠੀਕ ਹੈ, ਕਿਰਤੀ। ਅਤੇ ਮਜ਼ਦੂਰਾਂ ਅਤੇ ਵਸਤੂ ਦੇ ਮੁੱਲ ਦੇ ਵਿੱਚ ਤਾਂ ਇਹ ਜਿਹੜਾ ਅੰਤਰ ਹੈ ਉਹ ਅਸਲ ਦੇ ਵਿੱਚ ਮਜ਼ਦੂਰਾਂ ਦਾ ਹੀ ਭਾਗ ਆ। ਤਾਂ ਉਹ ਕੀ ਕਹਿੰਦਾ ਵੀ ਜਿਹੜੇ ਕਿ ਕਿਸੇ ਕਿਰਤੀ ਤੋਂ ਵੀ ਮਜ਼ਦੂਰ ਤੋਂ ਕੰਮ ਕਰਵਾ ਲਿਆ ਜਾਂਦਾ, ਕੋਈ ਚੀਜ਼ ਦਾ ਪ੍ਰੋਡਕਸ਼ਨ ਬਣਵਾ ਲਈ, ਠੀਕ ਹੈ, ਸਪੋਜ਼ ਤੁਸੀਂ ਉਸ ਤੋਂ ਮੋਟਰਸਾਈਕਲ ਤਿਆਰ ਕਰਵਾ ਲਿਆ, ਠੀਕ ਹੈ, ਤਾਂ ਪੂੰਜੀਪਤੀ ਜਿਹੜੀ ਕਿ ਉਹਨੂੰ ਤਿਆਰ ਕਰਵਾਉਣ ਤੋਂ ਬਾਅਦ ਉਹਨੂੰ ਵਾਧੂ ਰੇਟਾਂ 'ਤੇ ਵੇਚਦਾ। ਜਿਹੜਾ ਉਹ ਤੋਂ ਤਾਂ ਤਿਆਰ ਕਰਵਾਇਆ ਉਹਨੇ, ਮੰਨ ਲਓ ਸਪੋਜ਼ ਆਪਾਂ ਮੰਨ ਰਹੇ ਹਾਂ ਕਿ ਉਹਨੇ ਉਹਨੂੰ 10,000 'ਚ ਤਿਆਰ ਕਰਵਾਇਆ ਅਤੇ ਵੇਚਤਾ ਉਹਨੇ 20,000 ਦਾ ਜਾਂ 25,000 ਦਾ, ਤਾਂ ਜਿਹੜੇ 15,000 ਆ ਉਹ ਕਾਰਲ ਮਾਰਕਸ ਕਹਿੰਦਾ ਵੀ ਉਹ 15,000 ਵੀ ਅਸਲ ਦੇ ਵਿੱਚ ਪੂੰਜੀਪਤੀ ਦਾ ਨਹੀਂ ਹੈਗਾ, ਉਹ ਕਿਹਦਾ, ਮਜ਼ਦੂਰ ਦਾ ਹੀ ਹੈ, ਠੀਕ ਹੈ। ਤਾਂ ਇਹ ਜਿਹੜਾ ਫਰਕ ਉਹ ਕੀ ਕਹਿੰਦਾ ਵੀ ਜਿਹੜੇ ਇਹ ਵਾਧੂ ਮੁੱਲ ਮਿਲਿਆ ਉਹਨੂੰ 15,000 ਵੀ ਉਹ ਕਿਹਦਾ ਹੱਕ ਹੈ, ਉਹ ਮਜ਼ਦੂਰ ਦਾ ਹੀ ਹੈ, ਠੀਕ ਹੈ, ਨਾ ਕਿ ਪੂੰਜੀਪਤੀ ਦਾ। ਅਤੇ ਇਹ ਵਾਧੂ ਮੁੱਲ ਜਿਹੜੇ ਕਿ ਉਹ ਕਹਿੰਦਾ ਵੀ ਇਹ ਜਿਹੜਾ ਵਾਧੂ ਮੁੱਲ ਉਹਨੂੰ ਪੂੰਜੀਪਤੀ ਨੂੰ ਮਿਲਿਆ, ਬਲਕਿ ਉਹ ਜਿਹੜੀ ਕਿ ਕਿਰਤੀ ਨੂੰ ਮਿਲਣਾ ਚਾਹੀਦਾ, ਉਹ ਜਿਹਨੇ ਕੰਮ ਕੀਤਾ ਮਜ਼ਦੂਰ ਉਹਨੂੰ ਮਿਲਣਾ ਚਾਹੀਦਾ, ਠੀਕ ਹੈ। ਅਤੇ ਮਜ਼ਦੂਰਾਂ ਦੀ ਮਜ਼ਦੂਰੀ ਇੱਕ ਨਾਸ਼ਵਾਨ ਵਸਤੂ ਆ, ਤੂੰ ਆਪਣੀ ਉਚਿਤ ਮਜ਼ਦੂਰੀ ਲਈ ਵਧੇਰੇ ਦਿਨਾਂ ਤੱਕ ਉਸਨੂੰ ਨਸ਼ਟ ਨਹੀਂ ਕਰ ਸਕਦੇ। ਅਤੇ ਪੂੰਜੀਪਤੀ ਮਜ਼ਦੂਰਾਂ ਦੀ ਸਤਰਸਯੋਗ ਹਾਲਤ ਦਾ ਅਨੁਚਿਤ ਲਾਭ ਉਠਾਉਂਦੇ ਨੇ ਅਤੇ ਉਹਨਾਂ ਨੂੰ ਘੱਟ ਮਜ਼ਦੂਰ 'ਤੇ ਕੰਮ ਕਰਨ ਲਈ ਮਜਬੂਰ ਕਰਦੇ ਨੇ। ਤਾਂ ਪੂੰਜੀਪਤੀ ਵੱਧ ਤੋਂ ਵੱਧ ਲਾਭ ਉਠਾ ਕੇ ਜਿਹੜੀ ਕਿ ਮਜ਼ਦੂਰਾਂ ਨੂੰ ਹੋਰ ਵੀ ਗਰੀਬ ਬਣਾਉਂਦੇ ਨੇ। ਅੱਗੇ ਰਾਜਨੀਤਿਕ ਸੱਭਿਆਚਾਰ ਦਾ ਅਰਥ, ਤਾਂ ਕਿਸੇ ਦੇਸ਼ ਦੇ ਰਾਜਨੀਤਿਕ ਚਰਿੱਤਰ ਅਤੇ ਆਦਤਾਂ, ਰਾਜਨੀਤਿਕ ਸੱਭਿਆਚਾਰ 'ਚ ਆਉਂਦਾ, ਠੀਕ ਹੈ, ਰਾਜਨੀਤਿਕ ਸੂਝ ਬੂਝ,
ਵਿਵਹਾਰ ਦੇ ਵਿੱਚ ਰਾਜਨੀਤਿਕ ਸੰਸਥਾਵਾਂ ਅਤੇ ਉਹਨਾਂ ਦੀ ਕਾਰਜ ਪ੍ਰਣਾਲੀ ਦੀ ਮਿਲੀ ਜੁਲੀ ਧਾਰਨਾ ਨੂੰ ਪੱਕੀ ਕਹਾਂਗੇ ਰਾਜਨੀਤਿਕ ਸੱਭਿਆਚਾਰ ਕਹਿੰਦੇ ਹਾਂ। ਅਤੇ ਰਾਜਨੀਤਿਕ ਸੱਭਿਆਚਾਰ ਦੀ ਧਾਰਨਾ ਦਾ ਜਨਮਦਾਤਾ ਕੌਣ ਹੈ? ਗ੍ਰੈਬੀਅਲ ਆਲਮੰਡ, ਠੀਕ ਹੈ। ਨੇ ਰਾਜਨੀਤਿਕ ਸੱਭਿਆਚਾਰ ਦੀ ਪਰਿਭਾਸ਼ਾ ਦਿੱਤੀ ਹੈ ਕਿ ਰਾਜਨੀਤਿਕ ਸੱਭਿਆਚਾਰ ਦਾ ਵਿਚਾਰ ਇਸ ਪਾਸੇ ਵੱਲ ਸੰਕੇਤ ਕਰਦਾ ਕਿ ਕਿਸੇ ਵੀ ਸਮਾਜ ਦੀਆਂ ਪਰੰਪਰਾਵਾਂ, ਰਾਜਨੀਤਿਕ ਸੰਸਥਾਵਾਂ ਦੀਆਂ ਭਾਵਨਾਵਾਂ, ਨਾਗਰਿਕਾਂ ਦੇ ਸਮੂਹਿਕ ਤਰਕ ਸ਼ਕਤੀ ਅਤੇ ਭਾਵੇਸ਼ ਅਤੇ ਉਸਦੇ ਨੇਤਾਵਾਂ ਦੀ ਕਾਰਜ ਸ਼ੈਲੀ ਕੇਵਲ ਇਤਿਹਾਸਿਕ ਅਨੁਭਵ ਦੀ ਬਿਹਤਰੀਨ ਉਪਜ ਮਾਤਰਾ ਹੀ ਨਹੀਂ ਸਗੋਂ ਆਪਸ ਦੇ ਵਿੱਚ ਇੱਕ ਵੱਡੀ ਸਾਰਥਿਕ ਇਕਾਈ ਦੇ ਰੂਪ ਦੇ ਵਿੱਚ ਸੰਗਠਿਤ ਕੀਤੀ ਜਾ ਸਕਦੀ ਹੈ ਅਤੇ ਉਹਨਾਂ ਦੁਆਰਾ ਸੰਬੰਧਾਂ ਦਾ ਤਾਨਾ ਬਾਣਾ ਜਿਹੜੀ ਕਿ ਬੁਣਿਆ ਜਾਂਦਾ ਜੋ ਸਾਰਥਿਕ ਦੇ ਵਿੱਚ ਸਮਝਿਆ ਜਾ ਸਕੇ। ਅਤੇ ਰਾਜਨੀਤਿਕ ਸੱਭਿਆਚਾਰ ਵਿਅਕਤੀ ਨੂੰ ਉਸਦੇ ਰਾਜਨੀਤਿਕ ਆਚਰਣ ਦਾ ਨਿਯੰਤਰਣਕਾਰੀ ਸੰਦੇਸ਼ ਦਿੰਦਾ ਅਤੇ ਉਸਦੀ ਸਮੂਹਿਕਤਾ ਨੂੰ ਇਸ ਪ੍ਰਕਾਰ ਦੇ ਸੁਝਾਅ ਦਿੰਦਾ ਅਤੇ ਤਰਕ ਦੀ ਇੱਕ ਅਜਿਹੀ ਸੰਗਠਿਤ ਸੰਰਚਨਾ ਪ੍ਰਦਾਨ ਕਰਦਾ ਜੋ ਸੰਸਥਾਵਾਂ ਅਤੇ ਸੰਗਠਨਾਂ ਦੇ ਕਾਰਜ ਨਿਸ਼ਪਾਦਨ ਦੇ ਵਿੱਚ ਤਾਲਮੇਲ ਸਥਾਪਿਤ ਕਰਦੀ ਆ। ਅਤੇ ਰਾਜਨੀਤਿਕ ਸੱਭਿਆਚਾਰ ਦੇ ਸੰਬੰਧ ਵਿੱਚ ਪਰਿਭਾਸ਼ਾ ਤੁਸੀਂ ਹੋਰ ਰਾਈਟਰਾਂ ਦੇ ਵਿਚਾਰ ਕਰ ਲੈਣੀ ਆ, ਠੀਕ ਹੈ। ਹਾਂਜੀ, ਨੌਕਰਸ਼ਾਹੀ ਦੇ ਕਾਰਜ ਜਾਂ ਨੌਕਰਸ਼ਾਹੀ ਪ੍ਰਸ਼ਾਸਨ ਦੀ ਰੀੜ੍ਹ ਦੀ ਹੱਡੀ ਕਿਉਂ ਕਿਹਾ ਜਾਂਦਾ ਇਹਨੂੰ? ਤਾਂ ਪ੍ਰਸ਼ਾਸਕੀ ਕੰਮ ਕਰਦੀ ਹੈ, ਠੀਕ ਹੈ। ਮੰਤਰੀ ਮੰਡਲ ਨੀਤੀਆਂ ਨਿਰਮਾਣ ਕਰਦੇ ਨੇ, ਬਟ ਉਹਨਾਂ ਨੀਤੀਆਂ ਨੂੰ ਲਾਗੂ ਕਰਨ ਦਾ ਕੰਮ ਨੌਕਰਸ਼ਾਹੀ ਦਾ ਹੁੰਦਾ। ਸਲਾਹਕਾਰੀ ਕਾਰਜ ਕਰਦੇ ਨੇ ਇਹ, ਠੀਕ ਹੈ। ਵਿਧਾਨਿਕ ਕੰਮ ਕਰਦੇ ਨੇ, ਸੰਸਦ ਕਾਨੂੰਨ ਦਾ ਖਰੜਾ ਤਿਆਰ ਕਰਦੀ ਹੈ ਅਤੇ ਕਾਨੂੰਨ ਦਾ ਵਿਸਥਾਰ ਕਰਨ ਨੌਕਰਸ਼ਾਹੀ ਨੂੰ ਨਿਯਮ ਅਤੇ ਉਪਨਿਯਮ ਬਣਾਉਣ ਦੀ ਸ਼ਕਤੀ ਦਿੱਤੀ ਜਾਂਦੀ ਹੈ, ਠੀਕ ਹੈ। ਮੰਤਰੀ ਦੁਆਰਾ ਸੰਸਦ ਦੁਆਰਾ ਪੁੱਛੇ ਗਏ ਪ੍ਰਸ਼ਨਾਂ ਦਾ ਉੱਤਰ ਦੇਣਾ ਵੀ ਹੁੰਦਾ, ਪਰੰਤੂ ਇਹਨਾਂ ਪ੍ਰਸ਼ਨਾਂ ਦੇ ਉੱਤਰ ਨੌਕਰਸ਼ਾਹੀ ਦੁਆਰਾ ਤਿਆਰ ਕੀਤੇ ਜਾਂਦੇ ਨੇ ਅਤੇ ਸ਼ਾਸਨ ਦੀ ਨਿਪੁੰਨਤਾ ਵੱਖ ਵੱਖ ਭਾਗਾਂ ਵਿੱਚ ਤਾਲਮੇਲ ਬਣਾ ਕੇ ਰੱਖਦੇ ਨੇ, ਠੀਕ ਹੈ। ਅਤੇ ਅੱਗੇ ਕੁਸ਼ਚਨ ਹੈਗੇ ਇਹਨਾਂ ਚੋਣ ਆਯੋਗ ਦੇ ਕੰਮ, ਪੰਚਸ਼ੀਲ ਅਤੇ ਭਾਰਤ ਪਾਕਿਸਤਾਨ ਸੰਬੰਧ, ਪੰਚਾਇਤ ਦੇ ਤਿੰਨ ਕੰਮ। ਹਾਂਜੀ, ਗ੍ਰਾਮ ਪੰਚਾਇਤ ਦੇ ਕੰਮ ਇਹ ਤਾਂ ਈਜ਼ੀ ਨੇ, ਠੀਕ ਹੈ। ਹਾਂਜੀ, ਚੋਣ ਆਯੋਗ ਦੇ ਕਾਰਜ ਕਿਹੜੇ ਕਿਹੜੇ ਨੇ? ਚੋਣਾਂ ਨਿਰੀਖਣ ਕਰਨਾ, ਨਿਰਦੇਸ਼ਨ ਕਰਨਾ, ਕੰਟਰੋਲ ਕਰਨਾ ਅਤੇ ਮਤਦਾਤਾ ਸੂਚੀਆਂ ਤਿਆਰ ਕਰਵਾਉਣਾ, ਚੋਣ ਨਿਸ਼ਾਨ ਦੇਣਾ, ਠੀਕ ਹੈ। ਇਹ ਕੰਮ ਨੇ ਚੋਣ ਆਯੋਗ ਦੇ। ਅਤੇ ਇਸ ਤੋਂ ਇਲਾਵਾ ਚੋਣ ਆਯੋਗ ਆ ਜਿਹੜੀ ਕਿ ਚੋਣਾਂ ਲਈ ਮਿਤੀ ਨਿਸ਼ਚਿਤ ਕਰਦਾ, ਠੀਕ ਹੈ, ਅਤੇ ਚੋਣ ਨਿਸ਼ਾਨ ਪ੍ਰਦਾਨ ਕਰਦਾ ਉਹਨਾਂ ਨੂੰ। ਅਤੇ ਇਹਦਾ ਕਾਰਜਕਾਲ ਵਾਲਾ ਵੀ ਤੁਸੀਂ ਰੀਡ ਕਰ ਲੈਣਾ ਇੱਕ ਵਾਰ, ਠੀਕ ਹੈ। ਅਤੇ ਇਹਨੂੰ ਹਟਾਉਣ ਦੇ ਲਈ ਦੋਨੋਂ ਸੰਸਦ ਆਪਣੇ ਕੁੱਲ ਮੈਂਬਰਾਂ ਨੂੰ ਪੂਰਨ ਬਹੁਮਤ ਅਤੇ ਹਾਜ਼ਰ ਅਤੇ ਵੋਟ ਦੇਣ ਵਾਲੇ 2/3 ਬਹੁਮਤ ਨਾਲ ਮੁੱਖ ਚੋਣ ਕਮਿਸ਼ਨ ਹਟਾਉਣ ਦਾ ਪ੍ਰਸਤਾਵ ਪੇਸ਼ ਕਰਨਗੇ, ਠੀਕ ਹੈ, ਪਾਸ ਕਰਨਗੇ। ਫਿਰ ਰਾਸ਼ਟਰਪਤੀ ਨੂੰ ਭੇਜਿਆ ਜਾਊਗਾ, ਫਿਰ ਉਸ ਤੋਂ ਬਾਅਦ ਉਹਨੂੰ ਪਦਵੀ ਤੋਂ ਹਟਾਇਆ ਜਾ ਸਕਦਾ, ਠੀਕ ਹੈ। ਪੰਚਸ਼ੀਲ ਤਿੱਬਤ ਨੂੰ ਲੈ ਕੇ ਹੋਇਆ, ਭਾਰਤ ਅਤੇ ਜਿਹੜੇ ਚੀਨ ਦੇ ਦੇ ਵਿਚਕਾਰ, ਭਾਰਤ ਅਤੇ ਚੀਨ ਦੇ ਵਿਚਕਾਰ, ਠੀਕ ਹੈ। ਪੰਜ ਸਿਧਾਂਤ ਅਤੇ ਭਾਰਤ ਪਾਕਿਸਤਾਨ ਸੰਬੰਧ, ਅਤੇ ਬੰਗਲਾਦੇਸ਼ ਕਦੋਂ ਸੁਤੰਤਰ ਹੋਣਾ, 1971 'ਚ, ਇਹ ਵੀ ਯਾਦ ਰੱਖਣਾ, ਠੀਕ ਹੈ। ਹਾਂਜੀ, ਉਸ ਤੋਂ ਬਾਅਦ ਭਾਗ ਈੜੀ ਦੇ ਵਿੱਚ ਹੈਗੇ ਨੇ ਲੌਂਗ ਕੁਸ਼ਚਨ, ਰਾਜਨੀਤਿਕ ਸਮਾਜੀਕਰਨ ਦੇ 6 ਸਾਧਨ, ਮਾਰਕਸਵਾਦ ਦੇ ਸਿਧਾਂਤ। ਹਾਂਜੀ, ਰਾਜਨੀਤਿਕ ਸਮਾਜੀਕਰਨ, ਠੀਕ ਹੈ, ਇਹਦੇ ਏਜੰਸੀਆਂ ਅਤੇ ਸਾਧਨ ਇੱਕੋ ਗੱਲ ਹੋ ਗਏ, ਇਹਦੀ ਪਰਿਭਾਸ਼ਾ ਪਹਿਲਾਂ, ਇਹਦੇ 'ਚ ਏਜੰਸੀਆਂ ਜਾਂ ਸਾਧਨ ਜਾਂ ਤੱਤ ਇਹਦੇ ਵਿੱਚ ਪਰਿਵਾਰ ਆਜੂਗਾ, ਠੀਕ ਹੈ, ਪਰਿਵਾਰ, ਸਿੱਖਿਅਕ ਸੰਸਥਾਵਾਂ ਅਤੇ ਵਿਸ਼ਿਸ਼ਟ ਸਮੂਹ, ਰੁਜ਼ਗਾਰ ਦੇ ਅਨੁਭਵ, ਰੁਜ਼ਗਾਰ ਦੇ ਅਨੁਭਵ, ਠੀਕ ਹੈ, ਅਤੇ ਧਰਮ, ਰਾਜਸੀ ਦਲ, ਮਾਰਕਸਵਾਦ ਆਪਾਂ ਪਹਿਲਾਂ ਕਰ ਲਿਆ, ਠੀਕ ਹੈ। ਹਾਂਜੀ, ਅੱਗੇ ਗਾਂਧੀ ਦੇ ਰਾਜਨੀਤਿਕ ਵਿਚਾਰਾਂ ਦੀ ਵਿਆਖਿਆ ਅਤੇ ਦਬਾਅ ਸਮੂਹ ਦੀ ਕਾਰਜਵਿਧੀ ਦੇ ਢੰਗ, ਗਾਂਧੀ ਦੇ ਰਾਜਨੀਤਿਕ ਵਿਚਾਰ, ਇਹਦਾ ਟਰੱਸਟੀਸ਼ਿਪ ਦਾ ਸਿਧਾਂਤ ਜ਼ਰੂਰ ਯਾਦ ਰੱਖਣਾ, ਰਾਜਨੀਤੀ ਦਾ ਅਧਿਆਤਮੀਕਰਨ, ਠੀਕ ਹੈ, ਅਤੇ ਅਹਿੰਸਾ, ਸੱਤਿਆਗ੍ਰਹਿ, ਚੰਗੇ ਉਦੇਸ਼ ਅਤੇ ਚੰਗੇ ਸਾਧਨ, ਰਾਜ ਇੱਕ ਆਤਮਹੀਨ ਯੰਤਰ ਹੈ, ਰਾਜ ਦੇ ਕੰਮਾਂ ਸੰਬੰਧੀ, ਦਬਾਅ ਸਮੂਹ ਦੀ ਕਾਰਜਵਿਧੀ, ਠੀਕ ਹੈ, ਤਾਂ ਚੋਣਾਂ, ਪ੍ਰਾਰਥਨਾ ਪੱਤਰ ਭੇਜਣਾ, ਪ੍ਰਚਾਰ ਅਤੇ ਪ੍ਰਸਾਰ, ਠੀਕ ਹੈ, ਹੜਤਾਲਾਂ, ਧਰਨੇ ਦੇਣਾ, ਗੋਸ਼ਟੀਆਂ ਕਰਨਾ, ਠੀਕ ਹੈ, ਵਿਧਾਨ ਸਭਾ ਦੇ ਲੌਬੀਆਂ ਵਿੱਚ ਸਰਗਰਮ ਹਿੱਸਾ, ਲੌਬਿੰਗ। ਅੱਗੇ ਹੈ ਭਾਰਤੀ ਜਨਤਾ ਪਾਰਟੀ ਦੇ ਨੀਤੀ ਦਾ ਪ੍ਰੋਗਰਾਮ ਜਾਂ ਭਾਰਤੀ ਵਿਦੇਸ਼ ਨੀਤੀ ਦੇ ਸਿਧਾਂਤ। ਹਾਂਜੀ, ਭਾਰਤੀ ਜਨਤਾ ਪਾਰਟੀ, ਠੀਕ ਹੈ,
ਪ੍ਰੋਗਰਾਮ ਇਹਦੇ ਅਤੇ ਨੌਜਵਾਨ ਅਤੇ ਸਿੱਖਿਆ ਅਤੇ ਠੀਕ ਹੈ ਬੁਨਿਆਦੀ ਢਾਂਚਾ ਰੇਲਵੇ ਅਰਥ ਵਿਵਸਥਾ ਸੱਭਿਆਚਾਰਕ ਵਿਰਾਸਤ ਵਿਦੇਸ਼ ਨੀਤੀ ਇਹਦੇ ਵਿਦੇਸ਼ ਨੀਤੀ ਦੇ ਸਿਧਾਂਤ ਠੀਕ ਹੈ ਤਾਂ ਗੁੱਟਣ ਲੇਪਤਾ ਆਜੂਗਾ ਇਹਦੇ ਵਿੱਚ ਨਸਲਵਾਦ ਸਮਰਾਜਵਾਦ ਬਸਤੀਵਾਦ ਦਾ ਵਿਰੋਧ ਠੀਕ ਹੈ ਵਿਸ਼ਵ ਸ਼ਾਂਤੀ ਦੀ ਸਥਾਪਨਾ ਸੰਯੁਕਤ ਰਾਸ਼ਟਰ ਦਾ ਸਮਰਥਕ ਅਤੇ ਪੰਚਸ਼ੀਲ